مقدس صدقہ حاضرین دے بچوں دی زندگی دراز اوکھے دورے مالک ملک پاکستان دی حفاظت علی ولی اللہ پڑھن والے عزاداراں دا تحفظ فرما بانی مجلس معاونین سامعین دے مرحومین دے درجات بلند فرما واجب نہیں اوجب ہے زن و مرد تے آمین آخنا حجت خدا امام زمان دا جلد ظہور اللہ پڑھو صلوات بلند ایمان ہے کہ ذریعہ نجات ہے صلوات بلند آواز کوشش کرو متا اونچی پڑھنے Hello.
ਵਰਾ ਕੇ ਸਾਥ ਵਸਾਏ ਨਾ ਇਲਾ ਮਿਨਾ ਵਸੀ ਅਲਾਮਤੁਮ ਮਕੁਮ ਅਲਜ ਮਹਾ ਅਲਜ ਮਹਾ ਅਲਜ ਮਹਾ ਮੈਨੂੰ ਮੱਕਾ ਦੀ ਇੱਜ਼ਤ ਦੀ ਕਸਮ ਵਲ ਹਤੀਮ ਜਿਹੜੀ ਕਾਬਾ ਨਾਲ ਮੁੜੀ ਹੋਈ ਦੀਵਾਰ ਨਹੀਂ ਮੈਂ ਦੀ ਕਸਮ ਮੇਕੋ ਜ਼ਮ ਜ਼ਮ ਦੇ ਪਾਣੀ ਦੇ ਇਹਤਰਾਮ ਦੀ ਕਸਮ ਮੁਲਤਾਨ ਵਾਲਿਆ ਉਹ ਇਤਨੀਆਂ ਕਸਮਾਂ ਜਾ ਕੇ ਪੈ ਫਰਮੈਨਰ ਜਿਹੜਾ ਨੇਜ਼ੇ ਬਰਾਬਰ ਸੂਰਜ ਉਹ ਸੀ ਅੱਲਾ ਦੀ ਪੂਰੀ ਕਾਇਨਾਤ ਮੈਦਾਨ ਮਹਿਸ਼ਰ ਇਕੱਠੀ ਉਹ ਸੀ ਹਰਾਮੀ ਦੇ ਮੱਥੇ ਤੇ ਲਿਖੋ ਹੋਇਆ ਸੀ ਦੁਸ਼ਮਣੇ ਅਰੀ ਪਿਆ ਐਸੀ ਸਲਵਾਤ ਪੜੋ ਜੋ ਅੱਲਾ ਗੁਨਾਹ ਮਾਫ ਕਰੇ 2014 ਦੇ ਵਿੱਚ ਮੈਂ ਗਿਆ ਇਰਾਨ ਜ਼ਿਆਰਤ ਤੇ ਉੱਥੋਂ ਦੇ ਪੇਸ਼ ਨਮਾਜ਼ ਵੀ ਸਮਝੋ ਮੌਲਵੀ ਸਾਹਿਬ ਜੀ ਸਮਝੋ ਸਾਡੇ ਇਲਾਕੇ ਦੇ ਹਨ ਉਹ ਸੁਬਹਾ ਸੁਬਹਾ ਨਾਸ਼ਤਾ ਮੇਰਾ ਗਿਣਨਾ ਹੈ ਹੋਟਲ ਵਿੱਚ ਗੱਲ ਗੌਰ ਨਾਲ ਮੈਂ ਉਹਨਾਂ ਗੁਜ਼ਾਰਿਸ਼ ਕੀਤੀ ਮੈਂ ਕੋਈ ਤਬੀਅਤ ਠੀਕ ਨਹੀਂ ਕੋਈ ਜੋ ਸਹੀ ਹੋ ਗਏ ਡਾਡੇ ਦਾ ਇਹੋ ਜਿਹਾ ਜੁਮਲਾ ਸੁਣਵਾ ਜੋ ਰੋਟੀ ਹਜ਼ਮ ਉਹਨਾਂ ਵੱਲ ਫਰਮਾਇਆ ਮਦੀਨੇ ਜਿਹੜਾ ਬੱਚਾ ਜੰਮਿਆ ਉਹ ਪਿਓ ਚਾ ਕੇ ਰਸੂਲ ਦੇ ਕੋਲ ਗਿਣਾ ਤੇ ਇੰਜ ਕਰਕੇ ਆਖਿਆ ਸੀ ਇਹਦੇ ਮੁਤਲਕ ਦੱਸੋ ਠੀਕ ਇਤਨਾ ਇਸ਼ਾਰਾ ਜ਼ਹੀਨ ਵਾਸਤੇ ਕਾਫੀ ਇਹਦੇ ਮੁਤਲਕ ਫਰਮਾਓ ਇਹ ਬੱਚਾ ਠੀਕ ਹੈ ਨਬੀ ਫਰਮਾਵੇ ਨਾ ਮੇਂਜ ਨ ਕਰ ਇਸ ਨੂੰ ਚੌਰਸਤਾ ਹੀ ਵੀ ਸਾਹਮਣੇ ਉੱਤੇ ਗਿਣਵਾ 2 ਮਿੰਟ ਤੋਂ ਬਾਅਦ ਪਰੋ ਆਸੀਆ ਮੇਰਾ ਵੀਰਾ ਅਲੀ ਇਸ ਬੱਚੇ ਕੋ ਉੱਤੇ ਕਰਕੇ ਇਹਦੇ ਕੋਲ ਪੁੱਛੇ ਜਿਹੜੀ ਹਸਤੀ ਆਉਂਦੀ ਪਈ ਇਹ ਜਾਣਨਾ ਹੈ ਜੋ ਇੰਜ ਕਰੇ ਤਾਂ ਕੱਦ ਤੇ ਮਾਰੇ ਜੋ ਹਰਾਮੀ ਨਾ ਪਾਲੇ ਇੰਜ ਕਰੇ ਜੋ ਪਾਲੇ ਤਾਂ ਬਸ ਅਲੀ ਆਉਂਦਾ ਬਸ ਆਖਰੀ ਬਾਤ ਮਦੀਨੇ ਉਮਰ ਮੋਮਿਨੀਨ ਇੱਕ ਸ਼ਾਦੀ ਵਿੱਚ ਤਸ਼ਰੀਫ ਗਿਣ ਗਏ ਅੱਛਾ ਔਰਤਾਂ ਦੀ ਆਦਤ ਹੁੰਦੀ ਹੈ ਜਿਹੜੇ ਫੰਕਸ਼ਨ ਵਿੱਚ ਮੰਨੇ ਤਰੇ ਚੀਜ਼ਾਂ 'ਤੇ ਬਹਿਸ ਕਰੇ ਨੇ ਇੱਕ ਜ਼ੇਵਰਾਤ ਇੱਕ ਲਿਬਾਸ ਅਤੇ ਖਾਲੀ ਜਗ੍ਹਾ ਹੀ ਘਰ ਦਾ ਗਿੱਲਾ ਸਿਰ ਹਲਾਉਣ ਬਾਲ ਬਣਵਾ ਦੇ ਮਨੋਂ ਦੇ ਹੁਣ ਆਏ ਮੈਂ ਤੁਹਾਡੀ ਰਗ ਰਗ ਜਾਣਦਾ ਤੇ ਅੰਮਾ ਕੋਲ ਇੱਕ ਔਰਤ ਆ ਕੇ ਪੁੱਛਿਆ ਹਾਂ ਅੰਮਾ ਸੋਨੇ ਸੋਨੇ ਦੇ ਵਿੱਚ ਮਿਲਾਵਟ ਕੀ ਸੋਨੇ ਅੰਮਾ ਕੋਲ ਉਮਰ ਮੁਮਿਨੀਨ ਕੋਲ ਇੱਕ ਔਰਤ ਆ ਕੇ ਪੁੱਛਿਆ ਹਾਂ ਅੰਮਾ ਸੁਣੇ ਸੋਨੇ ਮਿਲਾਵਟ ਹੋ ਸਕਦੇ ਨਾ ਅੰਮਾ ਸੋਨੇ ਵਿੱਚ ਮਿਲਾਵਟ ਕਿਵੇਂ ਪਤਾ ਲੱਗਦੀ ਕਹਿੰਦੀ ਕਸਵੱਟੀ ਉੱਤੇ ਨਾ ਸੋਨੇ ਬੁਲਾਓ
ਉਹ ਪਤਾ ਲੱਗ ਹੁਣ ਮੇਰੇ ਮੇਰੇ ਦਿਲ ਬਣ ਗਏ ਲੋਕ ਇਹਨਾਂ ਦੇ ਚਿਹਰੇ ਤੇ ਅਕੀਦਾ ਚੈੱਕ ਚੈੱਕ ਕਰਾਂ ਅੰਮਾ ਦੇ ਕਿਹਾ ਦੀਏ ਸੋਨੇ ਕੋ ਚੋੜ ਅੱਜ ਕੱਲ੍ਹ ਨਸਲਾਂ 'ਚ ਬਿਨਾਂ ਵਟਾ ਗਏ ਅੰਮਾ ਦੀਏ ਸੋਨੇ ਕੋ ਚੋੜ ਅੱਜ ਕੱਲ੍ਹ ਨਸਲਾਂ ਵਿੱਚ ਵੀ ਬੋਲੋ ਯਾਰ ਨਸਲਾਂ ਵਿੱਚ ਮਿਲਾਵਟ ਆ ਗਈ ਔਰਤ ਨੇ ਕਿਹਾ ਦੀ ਅੰਮਾ ਸੋਨੇ ਦਾ ਤਾਂ ਕਸਵੱਟੀ ਤੋਂ ਪਤਾ ਲੱਗ ਸੀ ਤੇ ਨਸਲਾਂ ਗੜਬੜ ਕਰਨ ਤੋਂ ਉਹਦਾ ਕਿਵੇਂ ਪਤਾ ਲੱਗ ਸੀ ਵੀ ਦੇਖਿਆ ਦੀ ਮੈਂ ਅੱਲਾ ਦੀ ਇੱਜ਼ਤ ਦੀ ਕਸਮ ਹੈ ਜਿਹਦੇ ਦਿਲ ਵਿੱਚ ਮੁਹੱਬਤ ਹੈ ਅਲੀ ਉਹ ਸੀ ਹਲਾਲੀ ਉਹ ਸੀ ਜਾਂਦੇ ਬੋਝ ਅਲੀ ਉਹ ਸੀ ਹਰਾਮੀ ਤਰੇ ਚੀਜ਼ਾਂ ਜ਼ਿੰਦਗੀ ਵਿੱਚ ਨਹੀਂ ਛੋੜ ਇਸ ਮੇਰੀ ਹਰ ਸਮੇਂ ਜਾਂ ਨਾ ਸੁਣੋ ਤੱਕ ਦਾ ਹੁਕਮ ਸੁਣ ਨਮਾਜ਼ ਜ਼ਿੰਦਗੀ ਵਿੱਚ ਨਾ ਛੋੜੋ ਅਲੀ ਅਲ ਵਲੀ ਉੱਲਾ ਮਰਵਾਨੀ ਨਾ ਛੋੜੋ ਇਮਾਮ ਹੁਸੈਨ ਦੀ ਆਜ਼ਾਦਾਰੀ ਤੇ ਮਾਤਮਦਾਰੀ ਨਾ ਛੋੜੇ ਮੈਂ ਗੁਬਤੂਲ ਦੀ ਕਸਮ ਹੈ ਮੂੰਹ ਮਾਰਾਂ ਨੇ ਅਲੀ ਦੀ ਅੰਦਰੀਆਂ ਜ਼ਬਾਨ ਹਲਾਓ ਜਲਾ ਦਿੱਤੀ ਤੁਹਾਨੂੰ ਨੌਹਾਂ ਤੇ ਦੀਆਂ ਪਿਆਰੀਆਂ ਅਲੀ ਕੋ ਕੋਈ ਬੰਦੇ ਮਰ ਚੁੱਕੇ ਦਰਬਾਰ ਸਾਹਿਬ ਬਿਸਮਿਲ੍ਲਾ ਦਾ ਸਵਾਬ ਹੋਵੇ ਉਸਤਾਦ ਉਲਮਾ ਮਨਾਜ਼ਰ ਪਾਕਿਸਤਾਨ ਮੌਲਾਨਾ ਮੁਹੰਮਦ ਮੇਰੀਆਂ ਤਕਰੀਰਾਂ ਦਾਦਾ ਬੋਲੋ ਖਾਦਮ ਦੀ ਅਸਲੀਅਤ ਚਾਹਤ ਉਹ ਚੀਜ਼ਾਂ ਨਾ ਬੁਲਾਏ ਮਾਂ ਦਾ ਦਰਬਾਰ ਜਿਹੜੀ ਕਿ ਦੁੱਖਾਂ ਦੀ ਇਬਤਦਾ ਜਨਾਬ ਸਹਰਾ ਤੋਂ ਸ਼ਾਹੀ ਜਨਾਬ ਸਿੰਘ ਉਸ ਜਿਹੜੇ ਵੀ ਮੈਂ ਸ਼ਾਇਦ ਜਿਹੜੇ ਜ਼ਿੰਦਾਨ ਸ਼ਾਮ ਵਿੱਚ ਪਿਓ ਮਿਲਣ ਆਇਆ ਤੇ ਸਰ ਜੋਰੀ ਚ ਰੱਖ ਕੇ ਬੈਠਿਆ ਦੀ ਉਹਨੇ ਤਾਂ ਸੋਹਣਾ ਬਾਬਾ ਉਹ ਮੇਰਾ ਗਰੀਬ ਬਾਬਾ ਜਾਨ ਮਲ ਕੇ ਮਲ ਬਾਬਾ ਮੈਨੂੰ ਰੱਸੀ ਖਾ ਸਾਡੇ 31-32 ਸਾਲ ਦਾ ਮੇਰਾ ਇੱਕ ਤਜਰਬਾ ਹੈ
ਬੱਚੜਾਂ ਦੀ ਜ਼ਿੰਦਗੀ ਉਹ ਵੀ ਅੱਖ ਤੇ ਮੋਹਰ ਲੱਗੇ ਤਾਂ ਹਨ ਜਾਂ ਜੇ ਸਾਡਾ ਇਮਾਨ ਹੈ ਸਾਰੇ ਰੋਣ ਆਉਂਦੇ, ਔਰਤਾਂ ਮਰਦ ਰੋਣ ਆਉਂਦੇ, ਇਨਸਾਨ ਹੈ ਕਹਿਣ ਦੇ ਵਾਰੇ ਹੰਜ ਡੱਠੀ ਕਹਿਣ ਦੇ ਵਾਰੇ ਨਾ ਡੱਠੀ, ਮਗਰ ਹੀ ਕਰਮਾਨ ਲੱਗਦੇ ਸਾਨੂੰ। ਮੈਂ ਰੋਵਣ ਦਾ 31 ਸਾਲਾਂ ਵਿੱਚ ਨਹੀਂ ਆਖਾਂ, ਕਿਉਂਕਿ ਰੋਵਣ ਤੇ ਅਖਤਿਆਰ ਚ ਨਹੀਂ ਪੈ ਜਾਂ ਬਸ ਚ ਨਹੀਂ ਹਾਲ ਬਤਾ ਜੇ ਹਾਏ ਨਾ ਕਿ ਕਿਡੂ ਖਿੰਦੀ ਬਸ। ਬਾਰਵੇਂ ਇਮਾਮ ਦੀ ਅਦਾਲਤ ਚ ਨਾਸਰ ਮੌਤ ਕੀ ਇਵੇਂ ਆਖਣ ਵਾਸਤੇ ਤਿਆਰ ਹੈ ਜਿਵੇਂ ਤੁਹਾਡੇ ਮਿਜ਼ਾਜ ਦੇ ਮੁਤਾਬਕ ਪਿਆ ਦਾ ਰਸੀ ਇਕਾਈ ਵੀ ਗਈਆਂ ਬਾਰਵੇਂ। ਮੇਰਾ ਅਜ਼ੀਜ਼ ਨਈਮ ਸਾਹਿਬ ਪੈ ਫਰਮਾਇਆ ਨਾਰਾਜ਼ੀ ਸਾਹਿਬ ਏਡੀ ਮਜਬੂਰੀ ਤਾਈ ਜੋ ਉਠਣ ਮਾਣ ਇੱਕੋ ਹਾਂ ਹੁਣ ਨਹੀਂ ਰੋ ਪਏ ਸਾਰੇ ਇਤਨੇ ਪੈ ਨਹੀਂ। ਮੈਂ 24 ਦਫਾ ਦਾ ਕਰਬਲਾ ਦਾ ਦਵਾਰ ਹਾਂ, ਬੈਤੁੱਲਾ ਦਾ ਹਾਜੀ ਵੀ ਹਾਂ, 12ਵੇਂ ਇਮਾਮ ਗਵਾਹ ਬਣਾ ਕੇ ਮੈਂ ਦਾ ਬਗਰ ਕੋਈ ਇਰਾਕ ਦਾ ਜ਼ਾਇਰ ਬੈਠਾ ਤਾਂ ਨੋਤਕੀ ਦੀ ਗਵਾਹੀ ਦੇ ਸੀ ਜਿਹੜੇ ਨਹੀਂ ਗਏ ਅੱਜ ਜ਼ਿਕਰੇ ਪਾਪ ਦਾ ਸਦਕਾ ਮੌਲਾ ਤੁਹਾਨੂੰ ਜਲਦੀ ਐਸਾ ਸਬਾ ਬਣਾਵੇ ਜੋ ਕਰਬਲਾ ਦੀ ਜ਼ਿਆਰਤ ਕਰਕੇ ਆਉਂਦੇ। ਆਮੀਨ ਆਖੀ ਕਰੋ ਜਿਹੜੀ ਹੈ ਜੀ ਦੁਆ ਮੰਗੋ। ਮੈਂ 24 ਦਫਾ ਗਿਆ ਮੌਲਾ ਅਲੀ ਦੇ ਘਰ ਇਹਨਾਂ ਭਾਈ ਜਾਨ ਜ਼ਿੰਦਗੀ ਹੋਵੇ ਕੂਫਾ ਵਿੱਚ ਉਹਨਾਂ ਮੌਲਾ ਦੇ ਘਰਾਂ ਤੋਂ ਦਰਬਾਰ ਦਾ ਫਾਸਲਾ ਜ਼ਿਆਦਾ ਤੋਂ ਜ਼ਿਆਦਾ ਸਲੀਮ ਹੋਸ਼ੀ ਜ਼ਿਆਦਾ ਤੋਂ ਜ਼ਿਆਦਾ ਤਾਂ 15 ਜਾਂ 14 ਕਦਮ ਤੇਰੀ ਜਦ ਦੀ ਕਸਮ ਸ਼ਹਿਜ਼ਾਦਾ ਇਸੇ ਚੌਕ ਤਰਮੁਲ ਮੁਸਾਹਿਬ ਆਖੇ ਰਾਹ ਬਦਲੋ ਮੇਰੀ ਪੇਕੀ ਗੱਲੀ ਆ। ਰਾਹ ਬਦਲੋ ਜੇ ਮੇਰੀ ਪੇਕੀ ਗੱਲੀ ਆ ਗਿਆ ਇੱਕ ਜਮਲਾ ਮੈਂ ਜ਼ਰੂਰ ਜਾਣ ਕੇ ਜ਼ਿੰਦਗੀ ਹੋਈ ਬਾਈ ਜਾਨ ਜਾਣ ਕੇ ਛੁੜੇ ਨਾ ਪਿਆ ਵਧਦੇਵੇਂ ਦਿਲ ਬਣ ਗਏ ਵੀ ਜਿਹੜੀ ਸ਼ਾਮ ਵਿੱਚ ਆਈ ਬੈਠੀ ਹੈ ਮੇਰੀ ਇੱਜ਼ਤ ਵਾਲੀ ਬੀਬੀ ਨਾਰਾਜ਼ ਨਾ ਥੀ ਵੇ। ਜਿਸ ਘੋੜੇ ਦੀ ਗਰਦਨ ਨਾਲ ਗਾਜ਼ੀ ਦਾ ਸਰ ਹਾ ਉਸ ਘੋੜੇ ਦਾ ਰੰਗ ਸਫੈਦ ਹੁਣ ਦੇਖ ਸਕ ਕਿਸ ਕਿਸ ਅੱਖ ਤੇ ਮੋਹਰ ਲੱਗੀ ਹੋਈ। 3 ਦਫਾ ਬਾਜ਼ਾਰ ਵਿੱਚ ਹੋਲੀ ਵਾਲ ਪੁੱਛੀ ਕੇ ਰਸ਼ ਦੀ ਵਜ੍ਹਾ ਨਾਲ ਉਹ ਰਸ਼ਾ ਹੀ ਨਾ ਮਾਰੋ ਮਾਰੋ ਦੀ ਆਵਾਜ਼ ਵੀ ਆਉਂਦੀ ਹੈ ਹਰ ਪਾਸੋਂ ਘੋੜੇ ਕਦਮ ਨਹੀਂ ਚਾਹੀ ਸ਼ਾਹਜੀ ਯਕੀਨ ਕਰੇ ਹਰਾਮ ਗੁੱਸੇ ਵਿੱਚ ਆਈ ਚਾਬਕ ਮਾਰੇ ਕਿਬਲਾ ਜਿਹੜਾ ਘੋੜੇ ਦੇ ਮੂੰਹ ਤੇ ਲੱਗੇ ਹੁਣ ਮਰਦੇ ਹੋ ਤਾਂ ਮਰ ਜਾਓ ਮੁਲਤਾਨ ਵਾਲੇ ਮੈਂ ਤੈਕੂ ਦੇਖਾਂ ਜਾਂ ਰਿਵਾਇਤ ਦੇਖਾਂ ਘੋੜੇ ਦੇ ਮੂੰਹ ਤੇ ਚਾਬਕ ਦਾ ਲੱਗਣਾ ਜੋ ਇਬਨ ਸਾਫ ਦੌੜੇ ਖੋਲੀ ਨੂੰ ਆਦੇ ਕਿਉਂ ਮਾਰੇ ਹੈਵਾਨ ਨੂੰ ਹਰਾਮੀ ਆਦੇ ਟੁੱਟਦਾ ਨਾ ਆਖਰ ਜ਼ੁਲਮ ਬੜਾ ਕੀਤਾ ਹੀ ਅਗਰ ਨਾਈ ਟੁੱਟਦਾ ਤਾਂ ਕੰਡ ਤੇ ਮਾਰਿਆ ਮੂੰਹ ਤੇ ਨਾ ਮਾਰਿਆ ਆਖੇ ਕਿਉਂ ਆਖੇ ਜ਼ਾਲਿਮਾ ਤੈਨੂੰ ਕਹਿ ਨਹੀਂ ਦੱਸਾ ਹਰ ਹੈਵਾਨ ਮੂੰਹ ਨਾਲ ਅੱਲਾ ਦੀ ਤਸਵੀ ਕਰੇਂਦੇ ਤੁਹਾਡਾ ਕੋਈ ਪੱਥਰ ਦਾ ਦਿਲ ਹੈ ਇਹਦੇ ਜੁਮਲੇ ਮੁਕੇ ਸਕੀਨਾ ਸਜਾ ਤੁਰੀਏ ਵੀਰ ਦੀ ਅਬਾ ਪਕੜ ਕੇ ਕੜੀ ਆ ਦੀਏ ਤੁਸੀਂ ਸ਼ਿਮਲ ਕੋ ਦੱਸੋ ਮੈਂ ਤਾਂ ਮੂੰਹ ਨਾਲ ਕੁਰਾਨ ਜਿਹੜੇ ਵੇਲੇ ਆਉਂਦੇ ਵੋ ਮੈਨੂੰ ਵੀ ਉੱਥੇ ਮਰੇ ਦੇ ਵੋ ਮੈਂ ਗਰੀਬ ਬਿਸਮਿਲ ਸੈਯਦ ਜੋ ਹਾਕਿਮ ਬਿਸਮਿਲਲਾਹ ਹਾਕਮੀ ਮੈਂ ਬਣ ਸਦਾ ਮਿਠਾਈ ਕੋ ਬੈਣ ਕਰੂੰ ਗਾਕਰੀ ਨਹੀਂ ਮਨਵਾਵਣੇ ਭਈ ਅਹਿਮਦ ਸਾਹਿਬ ਦਾ ਹੁਕਮ ਆ ਬਿਸਮਿਲਲਾਹ ਹਾਜ਼ਰੀ ਮਤਲੂਬ ਹੈ ਹੋ ਗਈ ਛੋਟੀ ਦੇ ਸਹਾਰੇ ਤੇ ਬਾਈ ਜਾਨ ਟੁਰਦੀਆਂ
ਜ਼ਿੰਦਗੀ ਨਾਰਾਜ਼ ਹੋ ਗਈ, ਔਰਤਾਂ ਦਾ ਮਾਸ਼ਾ ਧੱਕਾ ਲੱਗਦਾ ਬਾਅਦ ਵਿਚਾਰੀ ਪਿੱਛੇ, ਬਾਅਦ ਧੱਕਾ ਲੱਗਦਾ ਬਾਅਦ ਪਿੱਛੇ, ਬੜੇ ਟਾਈਮ ਤੋਂ ਬਾਅਦ ਜਨਾਬ ਫਿਜ਼ਾ ਦੇ ਸਾਹਮਣੇ ਆ ਖੜੀਏ ਤੇ ਸੱਜਾ ਹੱਥ ਮੱਥੇ ਤੇ ਰੱਖ ਕੇ ਆ ਜੀ ਬੀਬੀ ਮੇਰਾ ਸਲਾਮ ਫਿਜ਼ਾ ਦੀ ਆਵਾਜ਼ ਪਿਆਂ ਦੀ ਜ਼ੈਫਾ ਮੇਰਾ ਸਲਾਮ ਐ ਔਰਤ ਦੀ ਆਵਾਜ਼ ਪਿਆਂ ਦੀ ਮੁੰਡੀ ਤੇਰੀ ਮੇਰੀ ਮੁਲਾਕਾਤ ਪਹਿਲੀ ਹੈ ਫਿਜ਼ਾ ਦੀ ਕੋਈ ਸ਼ੱਕ ਨਹੀਂ ਔਰਤ ਦੀ ਆਵਾਜ਼ ਪਿਆਂ ਦੀ ਬੀਬੀ ਨਾਰਾਜ਼ ਨਾ ਥੀਵੇਂ ਜਿਹੜੀਆਂ ਬਾਰਾਂ ਬੀਬੀਆਂ ਇੱਕ ਰੱਸੀ ਚ ਖੜੋਤੀਆਂ ਕਿਹਾ ਇਹਨਾਂ ਕੋਈ ਗਾਜ਼ੀ ਦੀ ਭੇਡ ਮੁਲਤਾਨ ਲਿਓ ਜਿਵੇਂ ਜੋ ਸੈਯਦਾ ਚੌਥੇ ਨੰਬਰ ਤੇ ਰੋਂਦੀ ਖੜੀ ਆਈ ਰੁਕਈਆ ਦੀ ਆਵਾਜ਼ ਪਿਆ ਦੀ ਆ ਗਾਜ਼ੀ ਦੀ ਭੇਡ ਮੈਂ ਬੀਬੀ ਆਦੀ ਕਿਉਂ ਮੁਸਲਮ ਦਾ ਨਾਮ ਜ਼ਿੰਦਗੀਆਂ ਵੀ ਬੜਾ ਸੋਹਣਾ ਏਡੀ ਦੁਨੀਆਂ ਨੂੰ ਕਈਆਂ ਗੱਲਿਆਂ ਦੀ ਰੱਸੀ ਟੁੱਟ ਗਈ ਕਣੀਆਂ ਦੇ ਕੱਲਾ ਯਾ ਜੋੜੀ ਨਾ ਹੁਣ ਉਹਨਾਂ ਦਾ ਛੋਟੇ ਦਾਲ ਅੱਲਾ ਜਾਣੇ ਬਾਈ ਜਾਨ ਮੈਂ ਵੇਖ ਰਿਹਾ ਇੱਛਾ ਤੇ ਆਜ਼ਾਦਾਰ ਕਿਸੇ ਹਾਲ ਸੁਣ ਰਹੇ ਹੁਣ ਹਾਜ਼ਰਾ ਵੀ ਤਾਂ ਗੁਨਾਹਾਂ ਦੀ ਮਾਫ਼ੀ ਮੰਗੀ ਔਰਤ ਦੀ ਆਵਾਜ਼ ਬਿਆਨ ਦੀ ਗਾਜ਼ੀ ਦੀ ਭੇਡ ਰਾਤ ਢਲੀਏ ਤਰੀਏ ਮੇਰੇ ਘਰ ਤੇਰੀ ਕਸਮ ਤੇਰਾ ਛੋਟਾ ਰੋਂਦਿਆ ਪਿਓ ਦੇ ਹੱਥ ਜੁੜੇਗਾ ਜਿਹੜੇ ਪੰਜਵੀਂ ਤੋਂ ਬਾਅਦ ਜੋੜੇ ਮੈਂ ਆਖੇ ਕਿਉਂ ਰੋਵਾਂ ਮੇਰੇ ਅੱਗੋਂ ਹੱਥ ਮਰ ਗਿਆ ਦਾ ਤੋਆ ਖਾਣਾ ਖਾਦਾ ਹੈ ਰੋਂਦੀ ਦਈਆ ਮੈਂ ਖਾਣਾ ਗਿਣਾਈਆ ਖਾਂਦਾ ਨਾ ਪਸੰਦ ਨਹੀਂ ਤਬੀਆ ਗਿਨਾਨੀਆਂ ਮੇਰੇ ਅੱਗੋਂ ਹੱਥ ਮਰ ਗਿਆ ਦਾ ਤੋਆ ਮੈਨੂੰ ਮਾਂ ਖਵੈਂਦੀਆਂ ਜੋਲੀ ਚ ਬਲਾਵਿਆ ਆਪਣੇ ਹੱਥ ਨਾਲ ਖਵਾਵਿਆ ਇਹ ਹੁਣ ਉਹਨਾਂ ਦਾ ਬਿਸਮਿਲਲਾ ਅੱਛਾ ਬੋਲੋ ਮੇਰੇ ਨਾਲ ਤੁਹਾਨੂੰ ਵਾਸਤੇ ਇਮਾਮ ਜ਼ਮਾਨ ਦੀ ਇੱਜ਼ਤ ਦਾ
تسا بولو جیوے روایت ہے آج موت کی پڑھے جا نہیں بولے سو کسے شاہ جی سید ہو پورا مجمع بولے تانو بتول دی اترودیاں ہوئی ہیں بسریاں دواس سارے بولو پڑھا چا ہن سینا پیارا نہ کرے ہن حمیدہ خاتون گو دیے اکل مار کے آدھی مائی تھوڑے شہر جو میں جب مارا مارن والے کتنے ہیں چھڑاوان والے کتنے ہیں تو دی آواز پیاں دی بی بی یقین کر جہان مارن والا ذل حج دی نو آئی چٹا دیا تو منظر مکانا تیرے پیو نو چھت لے گئے ایک حرامی زلفا جا بھائی کمینے تلوار ماری اشارہ سمجھائے پنج منٹ دے بعد لاش زمین تے آئی ہے بی بی کوئی چار پائی نائی ایک دے ہاتھ وچ رسی آئی انہاں مسلم دے پیر وچ رسی پاتی ہے کہ ویلے اونگلی کہ ویلے اونگلی جدے لاش ونجیا جوڑی نا صدقے آخری جملہ ختم میں اتنے مرسیے پڑھے تا گلا نہیں نکلیے تا پتہ جو ملتان والے عاشق قرآن ذاتی قافلہ ٹوٹ پیے مسلم دا سر سید آدم مسلم دا سر ہاں محکمیاں میرے نے کہا کر چھو مسلم دا سر بھائی جان کوفہ دے مین گیٹ تے لٹکو تے پئیے دھیاں دی نگاہ رو رو کے سجاد کو پیا دی اندر اٹو رو اٹھا او مٹھا ویران کوفہ دے دروازے تے سر بابے تے تے کربلا نہیں بن گئی بچیاں دی آواز پیاں دی بات مدت دے ملیا بابا کر گنو بھرا زوری میں دل بن گئی بھائی جانی میں دل بن گئی بڑے آنسواں دی قسمی میں دل بن گئی ہے جی میں آج پتری سال پہلے ابتدائی زاکری چموت کی بند پڑھنا ہاں آج دل پیاد شاہ سمندر بارا لے اوہیں چپڑھا اور تیری جوانی دی قسمیں جناب سجاد مسلم دے سر دے تلے آکھ یوں سجاد تا دیکھے آ مسلم دیا حیاتی ہوئی اکھا بند ونجنا سیدادا سجاد رنے تے رو رو کے پیاد چاچا وہ نراز مسلم دی آواز پیان دی میں ناراض تا نا اکے گل دا مینوں سجاد ہن جواب دے کیا کیوں گنا زینب وہ بازار دے وچوں میں کو نس توں دین دا آدی مک نسل وندی سیداں دی وہ اے وچ بازار مگدیاں